ਕਿਰਪਾਲ ਸਿੰਘ, ਪੰਜਾਬ ਸੰਯੁਕਤ ਪੀਪੀ ਬੇਰੁਜ਼ਗਾਰ ਸੰਘਰਸ਼ ਮੋਰਚੇ ਦੇ ਕਨਵੀਨਰ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਕੱਲ੍ਹ ਦੀ ਜੋ ਅਸੀਂ ਮੀਟਿੰਗ ਰੱਖੀ ਹੈ ਸੀਐਮ ਚੰਨੀ ਦੇ ਘਰ ਦੇ ਬਾਹਰ, ਤਾਂ ਸਵੇਰੇ 11 ਵਜੇ ਅਸੀਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦੇ ਹਾਂ ਵੀ ਸਾਰਾ ਪੰਜਾਬ ਜੋ ਵੀ ਸਾਡੇ ਵੀ ਬੇਰੁਜ਼ਗਾਰ ਵੀਰ ਨੇ, ਭੈਣਾਂ ਨੇ, ਉਹ ਸਾਡਾ ਸਾਥ ਦੇਣ, ਤਾਂ ਜੋ ਅਸੀਂ ਤੁਹਾਡੇ ਹੱਕਾਂ ਲਈ ਲੜਾਈ ਜੋ ਹੈ ਉਸ ਨੂੰ ਤੁਹਾਡੇ ਨਾਲ ਰਲ ਕੇ ਲੜ ਸਕੀਏ। ਤਾਂ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਕੱਲ੍ਹ ਸਵੇਰੇ 11 ਵਜੇ ਸੀਐਮ ਚੰਨੀ ਦੇ ਘਰ ਦੇ ਬਾਹਰ ਜੋ ਇੱਕ ਐਡਰੈਸ ਤੁਸੀਂ ਨੋਟ ਕਰ ਲਓ ਜੀ, ਅਨਾਜ ਮੰਡੀ ਚਮਕੌਰ ਸਾਹਿਬ ਰੋਡ ਮੋਰਿੰਡਾ, ਇੱਕ ਵਾਰੀ ਫਿਰ ਸੁਣ ਲਓ ਜੀ, ਅਨਾਜ ਮੰਡੀ ਚਮਕੌਰ ਸਾਹਿਬ ਰੋਡ ਮੋਰਿੰਡਾ। ਅਤੇ ਸਾਰੇ ਵੀਰ ਇੱਥੇ ਇਕੱਠੇ ਹੋਵਾਂਗੇ ਅਤੇ ਇੱਥੋਂ ਆਪਾਂ ਅੱਗੇ ਸੀਐਮ ਚੰਨੀ ਦੇ ਘਰ ਵੱਲ ਪੈਦਲ ਮਾਰਚ ਕਰਾਂਗੇ। ਅਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ 11 ਵਜੇ ਸਾਰੇ ਉੱਥੇ ਪਹੁੰਚੋ ਜੀ। ਅਤੇ ਇੱਕ ਜ਼ਰੂਰੀ ਚੀਜ਼ ਜਿਹੜੀ ਹੈ, ਤਾਂ ਆਪਾਂ ਜੋ ਇਹ ਆਪਾਂ ਪ੍ਰੋਟੈਸਟ ਕਰਨ ਜਾ ਰਹੇ ਹਾਂ, ਤਾਂ ਇਹ ਮਤਲਬ ਇਹ ਲੰਬਾ ਵੀ ਚੱਲ ਸਕਦਾ, ਇਹਦੇ ਵਾਸਤੇ ਆਪਾਂ ਮੈਂਟਲੀ ਪ੍ਰਪੇਅਰ ਹੋਈਏ ਵੀ ਆਪਾਂ 2 ਤੋਂ 3 ਦਿਨ ਦਾ ਟਾਈਮ ਲੈ ਕੇ ਚੱਲੀਏ। ਤਾਂ ਉਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਵਾਸਤੇ ਤੁਸੀਂ ਕੱਪੜੇ ਔਰ ਕੰਬਲ ਵਗੈਰਾ ਤੁਸੀਂ ਨਾਲ ਲੈ ਕੇ ਆਉਣਾ ਜੀ। ਅਤੇ ਬਾਕੀ ਜੋ ਲੰਗਰ ਦੀ ਜੋ ਹੈ ਸੇਵਾ ਉੱਥੇ ਗੁਰਦੁਆਰਾ ਸਾਹਿਬ ਤੋਂ ਹੋਏਗੀ, ਅਤੇ ਉਹਦਾ ਅਰੇਂਜਮੈਂਟ ਹੋ ਚੁੱਕਿਆ। ਅਤੇ ਬਾਕੀ ਤੁਸੀਂ ਪਹੁੰਚੋ ਸਵੇਰੇ ਜੀ, ਅਤੇ ਨਾਲ ਆਪਣੇ ਕੱਪੜੇ ਔਰ ਕੰਬਲ ਵਗੈਰਾ ਨਾਲ ਲੈ ਕੇ ਆਉਣਾ ਜੀ। ਠੀਕ ਹੈ ਜੀ, ਧੰਨਵਾਦ।